ਨਾਨਕ ਪਾਤਸ਼ਾਹ ਜੀ ਦਾ ਬੜਾ ਪਿਆਰਾ ਬਚਨ ਹੈ ਪੱਬਰ ਤੂੰ ਹਰੀਆਵਲਾ ਕਮਲਾ ਕੰਚਨਵਨ ਕਾਇਦੋਖੜੈ ਛੜਿਓ ਕਾਲੀ ਹੋਈ ਆਦੇ ਹੋਰੀ ਨਾਨਕ ਮੈਂ ਤਨ ਭੰਗ ਪੱਬਰ ਕਹਿੰਦੇ ਤਲਾਬ ਨੂੰ ਐ ਤਲਾਬ ਤੂੰ ਬੜਾ ਹਰੀਆਵਲਾ ਸੀ ਤੇ ਕਮਲ ਦੇ ਫੁੱਲ ਖਿੜੇ ਸੀ ਕੰਚਨਵੰਨੇ ਸੋਨੇ ਵਰਗੇ ਕਾਇਦੋਖੜੈ ਛੜਿਓ ਕਿਸ ਗੱਲ ਕਰਕੇ ਕਿਸ ਦੋਸ਼ ਕਰਕੇ ਤੂੰ ਸੜ ਗਿਆ ਛੱਕ ਗਿਆ ਕਾਲੀ ਹੋਈ ਆ ਦੇਹਰੀ ਤੇਰਾ ਸਰੀਰ ਤੇਰਾ ਤਨ ਕਾਲਾ ਹੋ ਗਿਆ ਛੱਪੜ ਸੁੱਕ ਜੇ ਤੇ ਆਮ ਕਰਕੇ ਗਾਰਾ ਜਾਂ ਬਣ ਜਾਂਦਾ ਗੰਦਾ ਕਾਲਾ ਬਦਬੂ ਆਉਂਦੀ ਐ ਐਸੇ ਕਿਸੇ ਤਲਾਬ ਨੂੰ ਪੁੱਛਦੇ ਨੇ ਵੀ ਤੂੰ ਇਦਾਂ ਕਿਉਂ ਹੋ ਗਿਆ ਨਾਨਕ ਮੈਂ ਤਨ ਪੰਗ ਏ ਨਾਨਕ ਮੇਰੇ ਤਨ ਵਿੱਚ ਬੜੀ ਵੱਡੀ ਘਾਟ ਆ ਗਈ ਐ ਘਾਟ ਕਾਦੀ ਐ ਜਾਣਾ ਪਾਣੀ ਨਾਲ ਹਾਂ ਜੈ ਸੇਤੀ ਮੇਰਾ ਸੰਗ ਮੈਂ ਜਾਣਦਾ ਕਿ ਮੈਨੂੰ ਹੁਣ ਪਾਣੀ ਨਹੀਂ ਮਿਲਦਾ ਉਹ ਉਹ ਪਾਣੀ ਨਹੀਂ ਮੈਨੂੰ ਲੱਭਦਾ ਜਿਹਦੇ ਨਾਲ ਮੇਰਾ ਸੰਗ ਸੀ ਮੇਰਾ ਸਾਥ ਸੀ ਉਹ ਦੂਰ ਵਗਦੇ ਕਿਸੇ ਦਰਿਆ ਤੋਂ ਇੱਕ ਖਾਲ ਦੇ ਜਰੀਏ ਤਾਜਾ ਪਾਣੀ ਰਜਾਨਾ ਮੈਨੂੰ ਮਿਲਦਾ ਸੀ ਸਮੇਂ ਦੀ ਹਨੇਰੀ ਨੇ ਉਹ ਖਾਲ ਪੂਰ ਦਿੱਤਾ ਮਿੱਟੀ ਪੈ ਗਈ ਖਾਲ ਬੰਦ ਹੋ ਗਿਆ ਔਰ ਦਰਿਆ ਦਾ ਤਾਜਾ ਪਾਣੀ ਮਿਲਣਾ ਮੈਨੂੰ ਬੰਦ ਹੋ ਗਿਆ ਤਾਜ਼ਾ ਪਾਣੀ ਮਿਲਣਾ ਬੰਦ ਹੋ ਗਿਆ ਇਸ ਕਰਕੇ ਮੈਂ ਸੁੱਕਦਾ ਸੁੱਕਦਾ ਇਹੋ ਜਿਹਾ ਹੋ ਗਿਆ। ਦਰਿਆ ਤੋਂ ਮੇਰਾ ਜਨਮ ਹੋਇਆ ਸੀ ਔਰ ਦਰਿਆ ਦੇ ਤਾਜ਼ੇ ਪਾਣੀ ਨਾਲ ਮੈਂ ਤਾਜ਼ਾ ਸੀ ਹਰਿਆ ਭਰਿਆ ਸੀ। ਔਰ ਤਾਜ਼ਾ ਪਾਣੀ ਮਿਲਣਾ ਬੰਦ ਹੋ ਗਿਆ ਤੇ ਮੈਂ ਫਿਰ ਹੌਲੀ-ਹੌਲੀ ਬੁੱਸ ਗਿਆ। ਬਦਬੂਦਾਰ ਹੋ ਗਿਆ। ਗੰਦਾ ਛੱਪੜ ਬਣ ਗਿਆ ਹਾਂ। ਉਹ ਦਰਿਆ ਦੇ ਪਾਣੀ ਵਾਲੀ ਤਾਜ਼ਗੀ ਹੁਣ ਮੇਰੇ ਚ ਕਿੱਥੇ? ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਤਲਾਬ ਦੇ ਜਰੀਏ ਮਨੁੱਖ ਦੀ ਗੱਲ ਕੀਤੀ ਹੈ ਕਹਿੰਦਾ ਜਾਣਾ ਪਾਣੀ ਨਾ ਲਹਾ ਜੈ ਸੇਤੀ ਮੇਰਾ ਸੰਗ ਜਿਤ ਡਿਠੈ ਤਨ ਪਰਫੜੈ ਚੜੈ ਚਵਗਣ ਮਨ ਜਿਹਨੂੰ ਡਿਠਿਆ ਤਨ ਖਿੜਦਾ ਹੈ ਤੇ ਚੌਗਣਾ ਰੰਗ ਚੜਦਾ ਹੈ ਮੈਂ ਉਸ ਤਲਾਬ ਉਹ ਦਰਿਆ ਤੋਂ ਟੁੱਟ ਗਿਆ ਦਰਿਆ ਅਸਲ ਵਿੱਚ ਗੁਰੂ ਆ ਤਲਾਬ ਸਿੱਖ ਹੈ ਸਤ ਸੰਗਤ ਤੋਂ ਖਾਲ ਹੈ ਜਿਹਦੇ ਰਾਹੀਂ ਗੁਰੂ ਦਰਿਆ ਦਾ ਨਿਰਮਲ ਜਲ ਨਾਮ ਬਾਣੀ ਦਾ ਜਲ ਲਗਾਤਾਰ ਸਖਰੂਪੀ ਤਲਾਬ ਨੂੰ ਮਿਲਦਾ ਜਿੰਨੂੰ ਸਤ ਸੰਗਤ ਰੂਪੀ ਖਾਲ ਦੇ ਜਰੀਏ ਗੁਰੂ ਦਰਿਆ ਤੋਂ ਨਾਮ ਬਾਣੀ ਦਾ ਜਲ ਮਿਲੀ ਜਾਵੇ ਉਹਦੇ ਅੰਦਰ ਸ਼ੁਭ ਵਿਚਾਰਾਂ ਦੇ ਸ਼ੁਭ ਕਰਮਾਂ ਦੇ ਕਮਲ ਫੁੱਲ ਪੈਦਾ ਹੁੰਦੇ ਨੇ ਕੰਕਮਲਾ ਕੰਚਨਵਨ ਸੋਨੇ ਵਰਗੇ ਕਮਲ ਦੇ ਫੁੱਲ ਤੇ ਜਿਹੜੇ ਛੱਪੜ ਦਾ ਦਰਿਆ ਨਾਲ ਉਹ ਸੰਬੰਧ ਟੁੱਟ ਜੇ ਉਹ ਛੱਪੜ ਫਿਰ ਹੌਲੀ ਹੌਲੀ ਛੱਪੜ ਸੁੱਕਦਾ ਸੁੱਕਦਾ ਗੰਦੇ ਪਾਣੀ ਦਾ ਟੋਬਾ ਬਣ ਜਾਂਦਾ ਢੋਮ ਬਣ ਜਾਂਦਾ ਗੁਰੂ ਜੀ ਕਹਿੰਦੇ ਆ ਪਰਮਾਤਮਾ ਸਮੁੰਦਰ ਹੈ ਨਦੀਆਂ ਤੋਂ ਵਿਛੜੇ ਨੀਰ ਜਦੋਂ ਛੱਪੜ ਟੋਬੇ ਤਲਾਬ ਬਣ ਜਾਂਦੇ ਨੇ ਗੰਦੇ ਹੋ ਜਾਂਦੇ ਨੇ ਸਮੁੰਦਰ ਤੱਕ ਪਹੁੰਚਣ ਦਾ ਸਫ਼ਰ ਉਹਨਾਂ ਦਾ ਉੱਥੇ ਹੀ ਖਤਮ ਹੋ ਜਾਂਦਾ ਦਰਿਆ ਹੀ ਕਿਰਪਾ ਕਰਕੇ ਆਪਣਾ ਕਿਤੇ ਮੂੰਹ ਮੋੜ ਲਵੇ ਉੱਥੋਂ ਉਤੋਂ ਦੀ ਲੰਘ ਜੇ ਔਰ ਉਸ ਛੱਪੜ ਦੇ ਪਾਣੀ ਨੂੰ ਵੀ ਉਹ ਨਿਰਮਲ ਪਵਿੱਤਰ ਤਾਜ਼ਾ ਕਰਕੇ ਸਮੁੰਦਰ ਤੱਕ ਪਹੁੰਚਦਾ ਕਰ ਸਕਦਾ ਗੁਰੂ ਦਰਿਆ ਹੈ ਸਿੱਖ ਇੱਕ ਤਲਾਬ ਵਾਂਗ ਹੈ ਸ਼ੋਭ ਵਿਚਾਰਾਂ ਦੇ ਕਮਲ ਫੁੱਲ ਤਾਂ ਹੀ ਖਿੜਨਗੇ ਚੜ੍ਹਦੀ ਕਲਾ ਦੀ ਹਰਿਆਲੀ ਤਾਂ ਹੀ ਰਹੇਗੀ ਜੇ ਸਤ ਸੰਗਤ ਰੂਪੀ ਖਾਲ ਦੇ ਜਰੀਏ ਗੁਰੂ ਦਰਿਆ ਦੇ ਨਾਲ ਸਿੱਖ ਜੁੜਿਆ ਰਹੇਗਾ ਭੁੱਲਾ ਚੁੱਕਾਂ ਦੀ ਮਾਫੀ ਦੀ ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹਰ ਇੱਕ ਸਿੱਖ ਦੇ ਚਿੱਤ ਵਿੱਚ ਵਸੇ ਇਨੀਆਂ ਬੇਨਤੀਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ